ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਸਾਡਾ ਟੌਪਿਕ ਹੈ ਨੇਚਰ ਆਫ CPC। ਇਸ ਨੂੰ ਈਜ਼ੀ ਬਣਾਉਣ ਲਈ ਮੈਂ ਇਸ ਨੂੰ 6 ਪੁਆਇੰਟਸ ਦੇ ਵਿੱਚ ਡਿਵਾਈਡ ਕੀਤਾ ਹੈ। ਇਫ ਯੂ ਵਾਂਟ ਤੁਸੀਂ ਇਹਨੂੰ ਕੰਬਾਈਨ ਕਰਕੇ ਵੀ ਲਿਖ ਸਕਦੇ ਹੋ। ਸੋ ਵਿਦਆਊਟ ਵੇਸਟਿੰਗ ਟਾਈਮ ਲੈਟਸ ਬਿਗਿਨ ਵਿਦ ਨੇਚਰ ਆਫ CPC. In this, the first point is the Code of Civil Procedure 1908 is a procedural law और एग्जीक्यूटिव लॉ। मतलब कि ਜਿਹੜਾ CPC है वो एक procedural law है या ਜਿਹਨੂੰ ਅਸੀਂ एग्जीक्यूटिव लॉ भी बोलते हैं। ठीक है। सेकंड पॉइंट है कि ना तो ये कोई राइट क्रिएट करता है ते ना ही किसी राइट ਨੂੰ डिफाइन करता है। लिखा है ना, इट डज नॉट क्रिएट और डिफाइन सिविल राइट्स। ना तो ये किसी सिविल राइट ਨੂੰ डिफाइन करता है ना क्रिएट करता है, बस ये सानू एक मैथड ਤੇ ਮਸ਼ੀਨਰੀ ਪ੍ਰੋਵਾਈਡ ਕਰਦਾ ਹੈ ਫॉर ਇਨਫੋਰਸਿੰਗ ਰਾਈਟਸ ਦੈਟ ਆਰ ਕ੍ਰੀਏਟਡ ਬਾय ਸਬਸਟੈਂਟਿਵ ਲਾਅ। ਠੀਕ ਹੈ। ਤੇ ਇਹ ਸਾਨੂੰ ਸਿਰਫ ਇੱਕ ਮੈਥਡ ਤੇ ਮਸ਼ੀਨਰੀ ਪ੍ਰੋਵਾਈਡ ਕਰਦਾ ਹੈ ਕਿ ਜਿਹੜੇ ਅਸੀਂ ਉਹ ਰਾਈਟਸ ਹੈ ਅਸੀਂ ਉਹਨਾਂ ਨੂੰ ਇਨਫੋਰਸ ਕਰ ਸਕੀਏ। ਕਿਹੜੇ ਰਾਈਟਸ? ਉਹ ਰਾਈਟਸ ਜਿਹੜੇ ਸਾਨੂੰ ਸਬਸਟੈਂਟਿਵ ਲਾਅ ਪ੍ਰੋਵਾਈਡ ਕਰਦਾ ਹੈ। ਕਲੀਅਰ? ਮਤਲਬ ਪ੍ਰੋਸੀਜਰਲ ਲਾਅ ਨਾ ਤਾਂ ਕਿਸੇ ਰਾਈਟ ਨੂੰ ਕ੍ਰੀਏਟ ਕਰਦਾ ਨਾ ਡਿਫਾਈਨ ਕਰਦਾ, ਬਸ ਇੱਕ ਮੈਥਡ ਤੇ ਮਸ਼ੀਨਰੀ ਪ੍ਰੋਵਾਈਡ ਕਰਦਾ ਰਾਈਟਸ ਨੂੰ ਇਨਫੋਰਸ ਕਰਨ ਦੀ। ਉਹ ਰਾਈਟਸ ਜਿਹੜੇ ਸਬਸਟੈਂਟਿਵ ਲਾਅ ਦੁਆਰਾ ਸਾਨੂੰ ਪ੍ਰੋਵਾਈਡ ਕੀਤੇ ਗਏ ਆ। Next is its nature is comprehensive, systematic and uniform as it governs how civil proceedings are to be carried out in all civil courts of India. ਹੁਣ ਇਹਦੇ 'ਚ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜਾ ਨੇਚਰ ਹੈ CPC ਦਾ ਉਹ ਕੰਪਰੀਹੈਂਸਿਵ ਹੈ। ਹਾਊ ਡੂ ਯੂ ਵਿਲ ਗੈਟ ਟੂ ਨੋ ਕਿ ਉਹਦਾ ਨੇਚਰ ਕੰਪਰੀਹੈਂਸਿਵ ਹੈ? ਇਹ ਹਰ ਇੱਕ ਚੀਜ਼ ਕਵਰ ਕਰਦਾ ਹੈ ਸਿਵਲ ਕੇਸਿਸ ਤੋਂ ਰਿਲੇਟਡ, ਚਾਹੇ ਫਰੋਮ ਫਾਈਲਿੰਗ ਆਫ ਅ ਸੂਟ, ट्रायल, एविडेंस, जजमेंट, अपील, एग्जीक्यूशन एक्सेट्रा। कोई भी चीज़ है ਇਹ CPC ਹਰ ਇੱਕ ਚੀਜ਼ ਨੂੰ ਕਵਰ ਕਰਦਾ ਹੈ ਰਿਲੇਟਡ ਟੂ ਸਿਵਲ ਕੇਸਿਸ। ਤਾਂ ਇਸ ਤਰ੍ਹਾਂ ਆਪਾਂ ਬੋਲ ਸਕਦੇ ਹਾਂ ਕਿ ਇਹ ਕੰਪਰੀਹੈਂਸਿਵ ਇਨ ਨੇਚਰ ਹੈ। ਹਾਊ ਕੈਨ ਵੀ ਸੇ ਦੈਟ CPC ਇਜ਼ ਸਿਸਟਮੈਟਿਕ ਇਨ ਨੇਚਰ? ਤੋ ਜਿਹੜਾ ਇਹ ਪ੍ਰੋਸੀਜਰ ਹੈ ਇਹ ਅਰੇਂਜ ਕੀਤਾ ਹੋਇਆ ਇਨ ਅ ਪ੍ਰੋਪਰ ਸਟੈਪ ਬਾਈ ਸਟੈਪ ਮੈਨਰ, ਸੋ ਕੇਸਿਸ ਜਿਹੜੇ ਹੈ ਉਹ ਕਨਫਿਊਜ਼ਿੰਗ ਨਾ ਹੋਣ। ਤਾਂ ਇਸ ਦੇ ਅਕੋਰਡਿੰਗਲੀ ਅਸੀਂ ਬੋਲ ਸਕਦੇ ਹਾਂ ਕਿ ਨੇਚਰ ਆਫ CPC ਜਿਹੜਾ ਹੈ ਉਹ ਸਿਸਟਮੈਟਿਕ ਹੈ, ਕਿਉਂਕਿ ਹਰ ਜਿਹੜਾ ਪ੍ਰੋਸੀਜਰ ਦੇ ਵਿੱਚ ਹਰ ਇੱਕ ਚੀਜ਼ ਸਟੈਪ ਬਾਈ ਸਟੈਪ ਮੈਨਰ ਦੇ ਵਿੱਚ ਅਰੇਂਜ ਕੀਤੀ ਹੋਈ ਹੈ। ਅਤੇ ਥਰਡ ਹੈ ਕਿ ਉਹਦਾ ਜਿਹੜਾ ਨੇਚਰ ਹੈ ਉਹ ਯੂਨੀਫਾਰਮ ਹੈ। ਨਾਓ ਹਾਊ ਕੈਨ ਯੂ ਸੇ ਕਿ ਉਹਦਾ ਨੇਚਰ ਯੂਨੀਫਾਰਮ ਹੈ? ਕਿਉਂਕਿ ਦ ਸੇਮ ਰੂਲ ਅਪਲਾਈਜ਼ ਇਨ ਆਲ ਸਿਵਲ ਕੋਰਟਸ ਅਕ੍ਰੋਸ ਇੰਡੀਆ। ਜਿਹੜਾ CPC ਦੇ ਵਿੱਚ ਰੂਲ ਹੈ ਉਹ ਸਾਰੇ ਕੋਰਟਸ ਦੇ ਉੱਪਰ ਅਪਲਾਈ ਕਰੇਗਾ ਇੰਡੀਆ ਦੇ ਵਿੱਚ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ CPC ਦਾ ਨੇਚਰ ਹੈ ਉਹ ਯੂਨੀਫਾਰਮ ਹੈ। ਫੋਰ ਐਗਜ਼ਾਮਪਲ ਕਿ ਅਗਰ ਤੁਸੀਂ ਕੋਈ ਡਾਈਵੋਰਸ ਕੇਸ ਫਾਈਲ ਕੀਤਾ ਪੰਜਾਬ ਦੇ ਵਿੱਚ ਅਤੇ ਸੇਮ ਰੂਲਸ ਤੁਸੀਂ ਫੋਲੋ ਕਰੋਗੇ CPC ਦੇ ਤਮਿਲਨਾਡੂ ਦੇ ਵਿੱਚ ਵੀ ਫॉर ਡਾਈਵੋਰਸ। ਠੀਕ ਹੈ। ਤੋ ਇਹਦੇ ਵਿੱਚ ਸਾਨੂੰ ਇਹੀ ਪਤਾ ਚੱਲਿਆ ਹੈ ਕਿ ਨੇਚਰ ਆਫ CPC ਕੀ ਆ? ਕੰਪਰੀਹੈਂਸਿਵ ਹੈ, ਸਿਸਟਮੈਟਿਕ ਹੈ ਅਤੇ ਯੂਨੀਫਾਰਮ ਹੈ, ਕਿਉਂਕਿ ਇਹ ਸਾਨੂੰ ਦੱਸਦਾ ਐਜ਼ ਇਟ ਗਵਰਨਸ ਹਾਊ ਸਿਵਲ ਪ੍ਰੋਸੀਡਿੰਗਸ ਆਰ ਟੂ ਬੀ ਕੈਰਿਡ ਆਊਟ ਇਨ ਆਲ ਸਿਵਲ ਕੋਰਟਸ ਆਫ ਇੰਡੀਆ। ਠੀਕ ਹੈ। फोर्थ point है the purpose of the code is to secure fair, just and speedy justice while preventing unnecessary technicalities from defeating the cause of justice। मतलब ਇਹ ਕਿ ਇਹਦਾ purpose ਕੀ ਹੈ ਕੋਡ ਦਾ? ਸਿਕਿਉਰ ਕਰਨਾ ਫੇਅਰ, ਜਸਟ ਤੇ ਸਪੀਡੀ ਜਸਟਿਸ ਨੂੰ। ਠੀਕ ਹੈ। ਅਤੇ ਵਾਈਲ ਪ੍ਰੀਵੈਂਟਿੰਗ ਅਤੇ ਅਨਨੈਸੈਸਰੀ ਟੈਕਨੀਕੈਲਿਟੀਜ਼ ਨੂੰ ਪ੍ਰੀਵੈਂਟ ਕਰਨਾ ਜਿਹੜੀ ਕਿ ਕੋਰਟ ਨੂੰ ਡਿਫੀਟ ਕਰਦੀਆਂ। ਠੀਕ ਹੈ। ਫਰੋਮ ਡਿਫੀਟਿੰਗ ਦ ਕੋਰਟ ਆਫ ਜਸਟਿਸ। Fifth point is to maintain flexibility. Courts are also given inheritance power under section 151 to act in the interest of justice whenever the court is silent on any issue। ਇਹਦਾ ਮਤਲਬ ਹੈ ਕਿ section 151 CPC ਦਾ it gives courts the flexibility to act fairly and do justice whenever the court has no clear answer। ਠੀਕ ਹੈ। ਅਤੇ ਇੱਕ ਐਗਜ਼ਾਮਪਲ ਲੈਂਦੇ ਹਾਂ ਅਸੀਂ ਇਹਦਾ ਕਿ ਅਗਰ ਕੋਈ ਇੱਕ ਪਾਰਟੀ ਹੈ ਉਹ ਮਿਸਯੂਜ਼ ਕਰ ਰਹੀ ਹੈ, ਠੀਕ ਹੈ, ਕੋਰਟ ਦੇ ਪ੍ਰੋਸੈਸ ਨੂੰ ਤਾਂ ਕਿ ਕੇਸ ਹੈ ਜੋ ਮਤਲਬ ਡਿਲੇ ਹੋ ਜਾਏ। ਠੀਕ ਹੈ। ਮਤਲਬ ਪਾਰਟੀ A ਹੈ, ਇਹ ਕੁਛ ਮਿਸਯੂਜ਼ ਕਰ ਰਹੀ ਹੈ ਕਿ ਜਿਹੜਾ ਕੇਸ ਹੈ ਉਹਨੂੰ ਡਿਲੇ ਕੀਤਾ ਜਾਵੇ। ਤਾਂ
ਤੇ ਸੀਪੀਸੀ ਦੇ ਕੋਲ ਕੋਈ ਸਪੈਸ਼ਲ ਰੂਲ ਨਹੀਂ ਹੈਗਾ ਇਹਨੂੰ ਸਟਾਪ ਕਰਨ ਲਈ ਤੇ ਇਹਦੇ ਲਈ ਕੋਰਟ ਦੇ ਕੋਲ ਇਨਹੈਰੀਟੈਂਸ ਪਾਵਰ ਹੈ ਅੰਡਰ ਸੈਕਸ਼ਨ 151 ਆਫ ਸੀਪੀਸੀ ਕਿ ਉਹ ਇਸ ਅਨਜਸਟਿਸ ਨੂੰ ਪ੍ਰੀਵੈਂਟ ਕਰ ਸਕਣ ਤੇ ਕੰਟਰੋਲ ਕਰ ਸਕਣ ਪ੍ਰੋਸੀਡਿੰਗਸ ਨੂੰ ਠੀਕ ਹੈ in short we can say that section 151 gives courts the flexibility to act fairly ठीक है and to do justice whenever the court has no clear answer clear है fifth point now comes the last point 6 ਜਿਹੜਾ ਕਹਿੰਦਾ ਹੈ thus the nature of CPC is procedural not substantive and it acts as the backbone of the civil justice system ਤੇ ਉਹ ਇਹ ਕਹਿ ਰਿਹਾ ਹੈ ਕਿ ਨੇਚਰ ਕਿਆ ਹੈ CPC ਦਾ procedural ਹੈ ਤੇ ਆਹ ਇੱਕ backbone ਦੇ ਵਾਂਗੂ ਕੰਮ ਕਰਦਾ ਹੈ for civil justice system so with this we get to know the nature of CPC ठीक है दिस कोड ऑफ सिविल प्रोसीजर 1908 प्रोसीजरल लॉ है ना तो यह कोई क्रिएट करता है राइट ना डिफाइन करता है बस एक मैथड और मशीनरी प्रोवाइड करता है ताकि जी राइट्स है उन्होंने इनफोर्स किया जा सके ਇਹਦਾ नेचर कॉम्प्रीहेंसिव सिस्टमैटिक और यूनिफॉर्म है as it governs ki how civil proceedings are to be carried out in all civil courts of India ਪਰਪਸ ਇਹਦਾ ਇਹੀ ਹੈ ਕਿ ਇਹ ਸਿਕਿਉਰ ਕਰ ਸਕੇ ਫੇਅਰ ਜਸਟ ਐਂਡ ਸਪੀਡੀ ਜਸਟਿਸ ਨੂੰ ਤੇ ਅਨਨੈਸੈਸਰੀ ਟੈਕਨੀਕੈਲਿਟੀਜ਼ ਨੂੰ ਪ੍ਰੀਵੈਂਟ ਕਰ ਸਕੇ ਫਰੋਮ ਡਿਫੀਟਿੰਗ ਦ ਕੋਰਟ ਆਫ ਜਸਟਿਸ ਮੇਨ ਇਹਦਾ to maintain flexibility ठीक है court are also given inheritance power under section 151 मतलब यही कि सैक्शन 151 ਦੇ ਅਕੋਰਡਿੰਗਲੀ ਕੋਰਟ ਦੇ ਕੋਲ ਇਨਹੈਰੀਟੈਂਸ ਪਾਵਰ ਹੈ ਕਿ ਉਹ ਫਲੈਕਸੀਬਿਲਿਟੀ ਮੇਨਟੇਨ ਕਰਕੇ ਰੱਖ ਸਕਣ ਕੋਰਟ ਦੇ ਵਿੱਚ ਵੈਨ ਐਵਰ ਦ ਕੋਰਟ ਇਜ਼ ਸਾਇਲੈਂਟ ਔਨ ਐਨੀ ਇਸ਼ੂ ਲਾਸਟ ਪੁਆਇੰਟ ਵਾਜ਼ ਕਿ CPC ਦਾ ਨੇਚਰ ਇਹੀ ਹੈ ਕਿ CPC ਪ੍ਰੋਸੀਜਰਲ ਹੈ ਅਤੇ ਇਹ ਐਜ਼ ਅ ਬੈਕਬੋਨ ਐਕਟ ਕਰਦੀ ਹੈ ਫॉर ਸਿਵਲ ਜਸਟਿਸ ਸਿਸਟਮ ਸੋ ਦਿਸ ਵਾਜ਼ ਦ ਨੇਚਰ ਆਫ CPC ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ ਅਗਰ ਤੁਹਾਨੂੰ ਕੋਈ ਵੀ ਡਾਊਟ ਹੈ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਸੈਕਿੰਡਲੀ ਅਗਰ ਤੁਹਾਨੂੰ CPC ਦੇ ਨੋਟਸ ਚਾਹੀਦੇ ਨੇ ਫॉर ਯਰ ਸਮੈਸਟਰ ਐਗਜ਼ਾਮਸ ਅਤੇ ਤੁਸੀਂ ਉਹ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਲੈਟਸ ਮੀਟ ਇਨ ਦ ਨੈਕਸਟ ਲੈਕਚਰ ਵਿਦ ਸਕੋਪ ਆਫ CPC till then take care bye bye